सिद्धू मूसेवाला वीर की बरसी तो लगातार बने हुए हैं। एक नौजवान मिलाना तो मड़ंगा सिद्धू बाई ते ही पैंदा गलबात करनी है, बरसी ते पुज्या होया। होर भाई ठीक, सत श्री अकाल जी सारयां नूं। कित्थों आए हो भाई? जलंधर तो ही। ठीक है, हाँ जी। तुसीं असीं तुहाडियां वीडियो भी वेखते रहिंदे आ, तुसीं जांदे रहिंदे हो उत्थे। हाँ जी, हाँ जी। ते किन्ना क दुख लगता है ते जदों कोई सैल्फी कराउंदा तां किहो जिहा लगता? बहुत ज़्यादा दुख लगता है मन नूं, जिद्दां बाई नूं इन्ना प्यार लोग करते सीगे, लोग हजे भी करते आ। तो जो मेरे ना फोटो कराने आते सारे लोग, मैनू मतलब खुशी महसूस होंगी मेरे बाई वड्डे नूं ते मेरे उस्ताद जी नूं इन्ना प्यार करते लोग। ये जिहड़ी तुहाडी लुक है, तुसीं इहनूं थोड़ा जिहा होर मतलब शेप दित्ती जां पहलां ही रब वनी होइआ सी? नहीं जी नहीं, मैं तो देखो जी बाई नूं जिद्दां 5 साल हो गए फॉलो करते ने बाई नूं। जिद्दां मिले भी सी कदे? नहीं नहीं, मेल तो नहीं होया मेरा कदी बाई नाल। हाँ जी, हाँ जी। बहुत सारे लोग होर भी सोशल मीडिया ते ने जिहड़े सिद्धू वर्गे ने, तुसीं उहनां नूं की कहना चाहोगे? भी कई लोग अपना जिहड़ा सिस्टम चलाई जांदे ने, उहनां नूं की कहना चाहोगे? मैं तो आही कहूँगा बाई नूं जिद्दां जींदे जी प्यार कर देंगे, आउंदा ही तुसीं प्यार दिंदे रहो ते मोढे ना मोढे ला के माँ प्यो दे नाल खड़न दी तुसीं संभावना करो। इंडस्ट्री बारे की कहना चाहोगे? भी कई वारी ना पासा जिहा वट जांदे आ, गल खुल के जे नहीं करते, की कहना चाहोगे? भाई ये बारे मैं कुछ नहीं कह सकता, क्योंकि मैनू कोई है नहीं, मैनू बाई ना प्यार हीगा ते उन्हां दे माँ प्यो ना प्यार आ। ठीक है, ते मैं तां करके इत्थे पहुंचिया जलंधरों, नहीं ते अदरवाइज। अच्छा, किन्ने क बजे तुरे सी? मैं सवेरे 6 बजे तुरिया जी जलंधरों। हाँ जी, तुहाडे उधर माहौल थोड़ा जिहा ज्यादा ही मतलब सिस्टम जिहा होया पिआ, ते घरदिआं ने कहा नहीं भी पुत ना जा कोई नहीं? क्या ते बापा जी मेरे नाल ही आए, पापा जी। हाँ जी, हाँ जी, इदां दा कदा डर आई देखो जी, जे तां आपां डर के फिर तां समझ लो मर गए। अच्छा, सिद्धू भी यही कहिंदा सी? हाँ जी, हाँ जी, देखो उनाड़ गया ना धक्का चलदा वा ते धक्का चलूगा जी। ठीक है, बापू जी नाल भी गलबात कर लईए, पुत दी शकल मिलदी आ, फोटोआं कराउंदे ने, अज तुसीं आए हो, किहो जिहा महसूस करदे हो कि सिद्धू जवानी भर च नहीं जाना चाहीदा सी? ਇਹ ਜਦੋਂ ਇੱਥੇ ਹਾਲੇ ਪਹੁੰਚੇ ਹੈਗੇ ਹਾਂ, ਜਦੋਂ ਹਾਲੇ ਉਤਰੇ ਆ ਕਾਰ ਦੇ ਵਿੱਚ, ਉਦੋਂ ਮੁੰਡੇ ਹੈ ਨਾ ਉਤਰ ਕੇ ਮਤਲਬ ਕਹਿਣ ਦਾ ਕਿ ਬਾਈ ਫੋਟੋ ਕਰਵਾਉਣੀ, ਫੋਟੋ ਬਣੀ ਜਿਉਂ ਦਾ ਇਹ ਚੱਲੇ ਆ, ਫੋਟੋਆਂ ਲੋਕ ਕਰਵਾਉਂਦੇ ਪਏ ਆ, ਬਾਕੀ ਉਹਦੇ ਨਾਲ ਪਿਆਰ ਬਹੁਤ ਕਰਦੇ। ਕੱਲ੍ਹ ਸ਼ਾਮੀ ਆਇਆ ਸੀ ਇਹ ਪ੍ਰੋਗਰਾਮ ਤੋਂ, ਰਾਤੀ 8:30 ਵਜੇ, ਤਾਂ ਮੈਂ ਉਹਦੇ ਇਹ ਗੱਲ ਹੀ ਕਹੀ ਸੀ ਕਿ ਟੈਲੀਵਿਜ਼ਨ ਦੇ ਵੀ ਖਬਰਾਂ ਚੱਲਦੀਆਂ ਪਈਆਂ ਆ ਅਤੇ ਮਾਹੌਲ ਖਰਾਬ ਹੋਣ ਦਾ ਚਾਂਸ ਹੈਗਾ ਆ, ਵੀ ਆ ਕੈਂਸਲ ਕਰ ਦੇ। ਇਹ ਕਹਿੰਦਾ ਨਹੀਂ ਡੈਡੀ ਮੈਂ ਜਾਣਾ ਹੀ ਆ ਹੈ, ਅਤੇ ਫਿਰ ਮੈਂ ਇਹਨੂੰ ਕਿਹਾ ਵੀ ਚੱਲ ਮੈਂ ਮਤਲਬ, ਮੈਨੂੰ ਕਹਿੰਦਾ ਵੀ ਤੁਸੀਂ ਵੀ ਨਾਲ ਚੱਲੋ, ਇਸ ਕਰਕੇ ਮੈਂ ਫਿਰ ਨਾਲ ਆਇਆ, ਕਿਉਂਕਿ ਪਹਿਲੀ ਵਾਰੀ ਆਪਾਂ ਆਇਆ ਹੈਗਾ ਹਾਂ, ਪਹਿਲੀ ਵਾਰੀ ਆਇਆ ਮਤਲਬ ਕਹਿਣ ਦਾ, ਇੱਥੇ ਭੋਗਤੇ ਦਾ ਭੋਗ ਤਾਂ ਨਹੀਂ ਆਇਆ ਸੀ, ਲੜਕਾ ਆਇਆ ਬੇਟਾ ਆਇਆ ਸੀਗਾ। ਠੀਕ ਹੈ, ਅਤੇ ਮਤਲਬ ਕਿ ਹੁਣ ਅੱਜ ਮੈਂ ਬਰਸੀ 'ਤੇ ਆਉਣ ਦਾ ਪੱਕਾ ਮਨ ਬਣਾ ਲਿਆ। ਅਤੇ ਜਦੋਂ ਕੋਈ ਮਿਲਦਾ, ਲਾਸਟ ਸਵਾਲ ਹੀ ਹੈ ਬਾਈ ਜੀ, ਵੀ ਜਦੋਂ ਕੋਈ ਮਿਲਦਾ, ਕੋਈ ਮਾਂ ਮਿਲਦੀ ਹੈ ਰੋਂਦੀ ਕਰਲਾਉਂਦੀ ਬਾਈ ਨੂੰ, ਆ ਕੇ ਪੁੱਤ ਸਮਝ ਕੇ ਸਿੱਧੂ ਸਮਝ ਕੇ ਜਦੋਂ ਗੱਲ ਲੱਗਦੀ ਹੈ, ਹਾਂਜੀ ਹਾਂਜੀ, ਤਾਂ ਆਪਦੇ ਵੀ ਦਰਦ ਨਹੀਂ ਝੱਲਿਆ ਜਾਂਦਾ? ਕਿਹੋ ਜਿਹਾ ਮਾਹੌਲ ਤੁਸੀਂ ਮੰਨਦੇ ਹੋ ਵੀ ਇੱਕ ਜਵਾਨੀ ਦੇ ਵਿੱਚ ਜਿਹੜਾ ਪੁੱਤ ਦਾ ਚਲੇ ਜਾਣਾ, ਅੱਜ ਕਿੱਥੇ ਉਹਦੇ ਵਿਆਹ ਸਮਾਗਮ ਵੇਖਣੇ ਸੀ ਬਰਸੀ? ਹਾਂਜੀ ਹਾਂਜੀ, ਇਹ ਤਾਂ ਬਹੁਤ ਦੁੱਖ ਲੱਗਦਾ ਹੈਗਾ, ਮਤਲਬ ਕਹਿੰਦਾ ਕਿ ਵੱਡੇ ਭਾਈ ਸਾਹਿਬ ਇਹਦੇ ਮਤਲਬ ਚੱਲ ਗਏ, ਅਤੇ ਲੋਕ ਪਿਆਰ ਬਹੁਤ ਕਰਦੇ ਆ, ਅਤੇ ਕੋਈ ਇਹਨੂੰ ਤਾਂ ਨਹੀਂ ਧਮਕੀ ਧੁਮਕੀ ਦਿੰਦਾ? ਹਾਲੇ ਤੱਕ ਤਾਂ ਕੋਈ ਇੱਦਾਂ ਦਾ ਨਹੀਂ ਹੈਗਾ, ਪਰ ਬਟ ਇੰਨਾ ਹੈਗਾ ਆ, ਜਦੋਂ ਇਹ ਘਰੋਂ ਨਿਕਲਦਾ ਰਾਤੀ 11-12 ਵਜੇ ਵੜਦਾ, ਤਾਂ ਮੈਨੂੰ ਉਨੀ ਦੇਰ ਨੀਂਦ ਹੀ ਨਹੀਂ ਆਉਂਦੀ। ਠੀਕ ਹੈ, ਮੈਂ ਉਨੀ ਦੇ ਵੇਟ ਹੀ ਕਰਦਾ ਹਾਂ, ਗੇਟ ਖੁੱਲ੍ਹਾ ਹੁੰਦਾ ਅਤੇ ਜਦੋਂ ਘਰ ਆਵੇ ਤਾਂ। ਠੀਕ ਹੈ, ਜਿੱਦਣ ਦਾ ਸਿੱਧੂ ਮੂਸੇਵਾਲਾ ਪੂਰਾ ਹੋਇਆ ਆ ਨਾ, ਉਦਣ ਦੀ ਉਦਣ ਹੀ ਮੇਰੇ ਨੂੰ ਟੈਨਸ਼ਨ ਜੀ ਪੈ ਗਈ ਸੀ, ਅਤੇ ਮੀਡੀਆ ਵਾਲੇ ਘਰ ਵੀ ਵੈਸੇ ਆਉਂਦੇ ਕਈ ਵਾਰੀ, ਤਾਂ ਮੈਂ ਸਗੋਂ ਸਾਰਿਆਂ ਮਨਾ ਕੀਤਾ ਕਿ ਮੀਡੀਆ ਦੇ ਵਿੱਚ ਨਹੀਂ ਜ਼ਿਆਦਾ ਜਾਣਾ, ਕਿਉਂਕਿ ਉਹ ਕਈ ਵਾਰੀ ਕਿ ਜ਼ਿਆਦਾ ਗੱਲ ਖਿਲਦੀ ਤਾਂ ਲੋਕਾਂ ਦੇ ਨਿਗਾਹ ਦੇ ਵਿੱਚ ਆ ਜਾਂਦਾ। ਚਲੋ ਧੰਨਵਾਦ, ਧੰਨਵਾਦ। ਸੋ ਇਹ ਸਨ ਮੂਸੇਵਾਲੇ ਦੇ ਨਾਲ ਵੀਰ ਦਾ ਮੜੰਗਾ ਮਿਲਦਾ, ਉਹਦੇ ਬਾਪੂ ਜੀ ਵੀ ਆਏ ਨੇ, ਬਾਪੂ ਬਲਕੌਰ ਸਿੰਘ ਵਾਂਗੂ ਇਸ ਬਾਪ ਨੂੰ ਵੀ ਡਰ ਹੈ ਵੀ ਕਿਤੇ ਮੇਰਾ ਮੁੰਡਾ ਹੱਥਾਂ 'ਚੋਂ ਰੇਤ ਵਾਂਗੂ ਕਿਰ ਨਾ ਜਾਵੇ, ਡਰ ਲੱਗਦਾ ਕਿਉਂਕਿ ਜਵਾਨੀ ਦੇ ਵਿੱਚ ਆਪਣੇ ਪੁੱਤ ਦੀ ਜਿਹੜੀ ਮੌਤ ਵੇਖਣੀ ਬਹੁਤ ਔਖੀ ਹੈ, ਆਪਣੇ ਪੁੱਤ ਦੀ ਜਿਹੜੀ ਅਰਥੀ ਮੋਢਿਆਂ 'ਤੇ ਚੱਕਣੀ ਬਹੁਤ ਔਖੀ ਹੈ। ਇਹ ਬਾਪ ਵੀ ਡਰਿਆ ਹੋਇਆ ਕਿਉਂਕਿ ਇਸ ਨੂੰ ਡਰ ਹੈ ਵੀ ਕਿਤੇ ਜਿਹੜੀ ਉਹਦਾ ਮੜੰਗਾ ਮਿਲਦਾ, ਕਿਤੇ ਉਹਦੇ ਚੱਕਰ ਦੇ ਵਿੱਚ ਕੋਈ ਮੇਰੇ ਪੁੱਤ ਦਾ ਨੁਕਸਾਨ ਨਾ ਕਰ ਦੇ। ਹੋਰ ਖਬਰਾਂ ਲਈ ਜੁੜੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ।